ਬਾਅਦ ਦੇ ਉੱਤੋਂ ਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਨੇ ਜਿਹੜਾ ਇੱਥੇ ਕਰ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਨੇ ਧੱਕਾ ਮੁੱਕੀ ਹੈ ਉਹ ਹੋ ਰਹੀ ਹੈ ਇੱਥੇ, ਜਿਹੜੇ ਜ਼ਬਰਦਸਤ ਸ਼ਾਸਨ ਵੱਲੋਂ ਰੋਕਿਆ ਜਾ ਰਿਹਾ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਸੰਗਰੂਰ ਸੀਐਮ ਦੀ ਕੋਠੀ ਦੇ ਸਾਹਮਣੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਤੁਸੀਂ ਦੇਖੋ ਤਸਵੀਰਾਂ ਦਿਖਾਉਣ ਵਾਲੇ ਕਿੰਨੀਆਂ ਕਿਵੇਂ ਕਿੰਨੀਆਂ ਜਿੱਥੇ ਕੁੜੀਆਂ ਜਿਹੜੀਆਂ ਗਈਆਂ ਹੋਈਆਂ ਤੁਹਾਨੂੰ ਨਜ਼ਰ ਆਉਂਦੀਆਂ, ਕਿਵੇਂ ਜਿਹੜੀਆਂ ਰੋ ਰਹੀਆਂ ਨੇ ਕੁੜੀਆਂ। ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਨੇ ਜਿਹੜੇ ਕੁੜੀਆਂ ਦੇ ਕੀਤੇ ਹੋਏ ਨੇ, ਜਿੱਥੇ ਸੀਐਮ ਭਗਵੰਤ ਮਾਨ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਦੀਆਂ ਧੀਆਂ ਨੂੰ ਰੋਣ ਲਈ ਦੇਵਾਂਗੇ, ਪਰ ਦੂਜੇ ਪਾਸੇ ਕੀ ਹਾਲਾਤ ਨੇ ਜਿਹੜੇ ਉਹ ਇੱਥੇ ਬਣੇ ਹੋਏ ਦੇ ਜ਼ਰੀਏ ਤਸਵੀਰਾਂ ਨੇ ਦੇਖੋ ਕਿ ਕਿੱਦਾਂ ਦੇ ਹਾਲਾਤ ਇੱਥੇ ਜਿਹੜੇ ਬਣੇ ਹੋਏ ਨੇ। ਲਗਾਤਾਰ ਤਸਵੀਰਾਂ ਦਿਖਾ ਰਿਹਾ ਕਿ ਜਿਵੇਂ ਧੱਕਾ ਮੁੱਕੀ, ਬੜੀ ਜ਼ਬਰਦਸਤ ਧੱਕਾ ਮੁੱਕੀ ਆ ਜਿਹੜੀ ਉਹ ਇੱਥੇ ਦੀ ਪੱਗ ਉੱਤਰੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇੱਕ ਨੌਜਵਾਨ ਦੀ ਪੱਗ ਵੀ ਉੱਤਰ ਚੁੱਕੀ ਹੈ, ਪੱਗਾਂ ਲੱਥੀਆਂ ਨੇ ਕਿ ਜਿਹੜੀ ਪੱਗ ਹੋਰ ਮੁੱਕੀ ਦੁਬਾਰਿਆਂ ਤੋਂ ਫੜ ਫੜ ਕੇ ਕਿਵੇਂ ਲਾਠੀਆਂ ਦੀ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਧੱਕੇ ਲਾਉਣ ਦੇ ਵਰਤੋਂ ਹੋ ਰਹੀ ਹੈ। ਕਿ ਨੌਜਵਾਨ ਕਿਵੇਂ ਪ੍ਰੋਟੈਸਟ ਕਰ ਰਿਹਾ, ਤੁਸੀਂ ਦੇਖੋ ਕਿ ਕਿਵੇਂ ਉਹਨਾਂ ਦੇ ਬਾਹਰ ਖਿਲਰੇ ਹੋਏ ਨੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਇਹ ਜਿਹੜੀਆਂ ਤਸਵੀਰਾਂ ਕਿਵੇਂ ਜਿਹੜੀ ਲੱਗ ਧੱਕਾ ਮੁੱਕਿਆ ਇੱਕ ਹੋਰ ਨੌਜਵਾਨ ਦੀ ਪੱਗ ਉੱਪਰ ਚੁੱਕੀ ਹੈ, ਲਗਾਤਾਰ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਆ ਜਿਹੜੀ ਹੋ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਜੈਂਟਸ ਪੁਲਿਸ ਹੈ ਜਿਹੜੀ ਲੇਡੀਜ਼ ਜੈਂਟਸ ਪੁਲਿਸ ਲੇਡੀਜ਼ ਤੇ ਆਪਣਾ ਬਲ ਪ੍ਰਯੋਗ ਕਰਦੀ ਹੋਈ ਤੁਹਾਨੂੰ ਨਜ਼ਰ ਆਵੇਗੀ। ਤੁਸੀਂ ਦੇਖੋ ਕਿ ਲੇਡੀਜ਼ ਪੁਲਿਸ ਅੱਗੇ ਨਹੀਂ ਹੈ ਕਿ ਕਿਵੇਂ ਜਿਹੜੇ ਪੰਜਾਬ ਦਾ ਯੂਥ ਹੈ ਕਿਵੇਂ ਪੈਰਾਂ ਥੱਲੇ ਲਿਆ ਜਾ ਰਿਹਾ ਹੈ। ਇਹ ਹਾਥੀ ਦੇ ਦੰਦ ਖਾਣ ਦੇ ਕੁਝ ਹੋਰ, ਦਿਖਾਉਣ ਦੇ ਕੁਝ ਹੋਰ ਨੇ। ਤੁਸੀਂ ਦੇਖੋ ਕਿ ਕਿਵੇਂ ਜਿਹੜੇ ਹਾਲਾਤ ਨੇ ਜਿਹੜੇ ਕਿਵੇਂ ਬਾਲਾਂ ਤੋਂ ਫੜ ਫੜ ਕੇ ਨੌਜਵਾਨਾਂ ਨੂੰ ਬੜਾ ਸੁਝਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ। ਤਸਵੀਰਾਂ ਆਪਣੇ ਆਪ ਤੇ ਪੰਜਾਬ ਦਾ ਯੂਥ ਆਪਣਾ ਰੁਜ਼ਗਾਰ ਲੈਣ ਦੇ ਲਈਆਂ ਕੁੜੀਆਂ ਵੀ ਅੱਗੇ ਵੱਧਦੀਆਂ ਹੋਈਆਂ ਨਜ਼ਰ ਆਈਆਂ ਨੇ। ਤੁਹਾਨੂੰ ਦਿਖਾ ਰਹੇ ਹਾਂ ਧੱਕਾ ਮੁੱਕੀ ਦਾ ਸ਼ਿਕਾਰ ਨੇ ਜਿਹੜੇ ਪੰਜਾਬ ਦੇ ਨੌਜਵਾਨ, ਪੰਜਾਬ ਦੀਆਂ ਧੀਆਂ ਹੋ ਰਹੀਆਂ ਨੇ, ਨੌਜਵਾਨਾਂ ਨਾਲ ਧੱਕਾ ਲੈ ਚੁੱਕੀਆਂ ਨੇ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਹੀ ਹੋ ਰਹੀਆਂ ਤਸਵੀਰਾਂ ਨੇ। ਕਿਵੇਂ ਪੁਲਿਸ ਹੈ ਜਿਹੜੀ ਪਿੱਛੇ ਦੇ ਵਿੱਚ ਨੌਜਵਾਨਾਂ ਨੂੰ ਧੱਕੇ ਮਾਰ ਮਾਰ ਕੇ ਪਿੱਛੇ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇੱਕ ਰੁਜ਼ਗਾਰ ਵੀ ਕਹਿ ਸਕਦੇ ਹਾਂ। ਦੇਖੋ ਜੈਂਟਸ ਪੁਲਿਸ ਨੇ ਕੁੜੀਆਂ ਨੂੰ ਕਿਵੇਂ ਧੱਕਾ ਮਾਰਦੀ ਹੈ, ਤੇ ਬਾਅਦ ਦੇ ਵਿੱਚ ਪੂਰਾ ਹੱਲਾ ਹੈ ਜਿਹੜਾ ਪੁਲਿਸ ਵੱਲੋਂ ਇਕਜੁੱਟਤਾ ਕਰਕੇ ਦੇਣੇ ਗਏ ਨੇ। ਕਿਉਂਕਿ ਨੀਚੇ ਜਿਹੜੇ ਪੁਲਿਸ ਮੁਲਾਜ਼ਮ ਨੇ ਲਗਾਤਾਰ ਆਪਣੀ ਪਦਕ ਉੱਪਰ ਚੁੱਕੀ ਹੈ, ਪੁਲਿਸ ਨੇ ਜਿਹੜੀ ਨੌਜਵਾਨ ਥੱਲੇ ਗਿਰ ਚੁੱਕਿਆ,
ਜਿਹੜੇ ਹਾਲਾਤ ਨੇ ਇੱਥੇ ਕਿਵੇਂ ਕਿਵੇਂ ਦੇ ਪੈਦਾ ਹੋ ਚੁੱਕੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ।